ਸ਼ਬਦ ਗੁਰੂ ਕਿਹਾ। ਜਿਹੜੇ ਸਤਿਗੁਰ ਹੈ, ਸਾਰੇ ਸਤਿਗੁਰਾਂ ਦੀ ਜਿਹੜੀ ਇੱਛਾ ਸ਼ਕਤੀ ਹੈ, ਉਹ ਖਜ਼ਾਨੇ ਨੂੰ ਸ਼ਬਦ ਗੁਰੂ ਕਿਹਾ ਗਿਆ। ਕੋਈ ਇੱਕ ਸ਼ਬਦ ਗੁਰੂ ਨਹੀਂ ਹੈਗਾ। ਇੱਕ ਇੱਕ ਜਿਹੜਾ ਏਕ ਅਨੇਕੇ ਮਿਲ ਗਿਆ, ਏਕ ਸਮਾਨਾ ਏਕ। ਅਨੇਕ ਹੈ ਫਿਰ ਏਕ ਹੈ। ਜਿਹੜੇ ਅਨੇਕ ਹੈ, ਜਿਨ੍ਹਾਂ ਨੂੰ ਸੱਚ ਦੀ ਸੋਝੀ ਹੈ, ਜਿਨ੍ਹਾਂ ਵਿੱਚ 8 ਗੁਣ ਹੈਗੇ, ਉਹਨਾਂ ਦੀ ਇੱਛਾ ਸ਼ਕਤੀ ਜਿਹੜੇ ਪੂਰਨ ਬ੍ਰਹਮ ਕਹਿ ਲਓ, ਉਹ ਹੁਕਮ ਹੈਗਾ। ਕਾਨੜਾ ਮਹੱਲਾ ਚੌਥਾ। ਮਨ ਹਰ ਰੰਗ ਰਾਤਾ ਗਾਵੈ ਗੋ, ਭੈ ਭੈ ਤਰਾਸ ਭਏ ਹੈ ਨਿਰਮਲ, ਗੁਰਮਤਿ ਲਾਗ ਲਗਾਵੈ ਗੋ। ਰਹਾਉ। ਹਰ ਰੰਗ ਰਾਤਾ ਸਦ ਬੈਰਾਗੀ, ਹਰ ਨਿਕਟ ਤਿਨਾ ਘਰ ਆਵੈ ਗੋ, ਤਿਨ ਕੀ ਪੰਕ ਮਿਲੇ ਤਾਂ ਜੀਵਾ, ਕਰ ਕਿਰਪਾ ਆਪ ਦਵਾਵੈ ਗੋ। ਕਾਨੜਾ ਮਹੱਲਾ ਚੌਥਾ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਮਨ ਹਰ ਦੇ ਰੰਗ ਵਿੱਚ ਰਤਿਆ ਜਾਂਦਾ ਹੈ, ਫਿਰ ਸੱਚ ਦਾ ਵਖਾਣ ਕਰਦਾ ਹੈ, ਫਿਰ ਹਰ ਦੇ ਗੁਣ ਗਾਉਂਦਾ ਹੈ। ਕਿਉਂਕਿ ਹਰ ਵਿਸਰਤ ਤੇਰੇ ਗੁਣ ਗਲਿਆ, ਗੁਣ ਗਾਵਤ ਤੇਰੀ ਉਤਰ ਸੁਮੈਲ। ਜਦੋਂ ਆਪਾਂ ਹਰ ਨੂੰ ਵਿਸਰ ਜਾਂਦੇ ਹਾਂ ਤੇ ਆਪਣੇ ਜਿਹੜੇ ਗੁਣ ਉਹ ਗਲ ਜਾਂਦੇ ਹਨ। ਪਰ ਜਦੋਂ ਆਪਾਂ ਗੁਣ ਗਾਉਂਦੇ ਹਾਂ ਹਰ ਦੇ, ਆਪਣੇ ਮੂਲ ਦੇ, ਤੇ ਉਹਦੇ ਨਾਲ ਜਿਹੜੀ ਹੈ ਹਉਮੈ ਦੀ ਬਿਖ ਫੈਲੀ ਹੋਈ ਹੈ, ਉਹ ਖਤਮ ਹੋ ਜਾਂਦੀ ਹੈ। ਭੈ ਭੈ ਤਰਾਸ ਭਏ ਹੈ ਨਿਰਮਲ। ਭੈ, ਜਦੋਂ ਆਪਾਂ ਹੁਕਮ ਦਾ ਭੈ ਮੰਨ ਲੈਂਦੇ ਹਾਂ, ਫਿਰ ਜਿਹੜਾ ਮਨ ਇਹ ਨਿਰਮਲ ਹੋ ਜਾਂਦਾ ਹੈ। ਫਿਰ ਇਹਨੂੰ ਗੁਰਮਤਿ ਦੀ ਲਾਗ ਲੱਗਦੀ ਹੈ, ਜਾਂ ਕਹਿ ਲਓ ਕਿ ਜਿਹੜਾ ਸੱਚ ਦਾ ਗਿਆਨ ਹੈ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਫਿਰ ਇਸ 'ਤੇ ਅਸਰ ਕਰਨ ਲੱਗਦਾ ਹੈ ਜੇ ਆਪਾਂ ਹੁਕਮ ਦੀ ਸ਼ਰਨ ਵਿੱਚ ਆ ਜਾਈਏ। ਰਹਾਉ। ਜਦੋਂ ਜਿਹੜਾ ਇਹ ਜੀਵ ਆਪਣੇ ਮੂਲ ਦੇ ਨਾਲ ਮਿਲ ਜਾਂਦਾ ਹੈ, ਫਿਰ ਹਰ ਰੰਗ ਰਾਤਾ, ਫਿਰ ਹਰ ਦੇ ਰੰਗ ਵਿੱਚ ਰਤਿਆ ਜਾਂਦਾ ਹੈ। ਹਰ ਦੇ ਰੰਗ ਵਿੱਚ ਰਟਣ ਦਾ ਮਤਲਬ ਹੈਗਾ ਕਿ ਇਹ ਆਪਣਾ ਜਿਹੜਾ ਸੁਭਾਅ ਹੈਗਾ ਸੱਚ ਅਨੁਸਾਰ ਹੀ ਬਣਾ ਲੈਂਦਾ ਹੈਗਾ। ਜਦੋਂ ਇਹਨੂੰ ਸੱਚ ਦਾ ਰੰਗ ਚੜ੍ਹ ਜਾਂਦਾ ਹੈਗਾ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਰਹਿੰਦਾ ਹੈ, ਮੰਨਣ ਦੇ ਨਾਲ ਜਿਹੜਾ ਹੈ ਰੰਗ ਰਾਤਾ, ਰੰਗ ਜਿਹੜਾ ਸੱਚ ਦਾ ਰੰਗ ਚੜ੍ਹ ਜਾਂਦਾ ਹੈ, ਤੇ ਸਦ ਬੈਰਾਗੀ, ਫਿਰ ਇਹ ਬੈਰਾਗੀ ਹੋ ਜਾਂਦਾ ਹੈ। ਮਾਇਆ ਵੱਲੋਂ ਆਪਣਾ ਮੂੰਹ ਮੋੜ ਲੈਂਦਾ ਹੈ, ਜਾਂ ਦੁਨਿਆਵੀ ਇੱਛਾ ਵੱਲੋਂ, ਸੰਸਾਰੀ ਇੱਛਾਵਾਂ ਵੱਲੋਂ ਆਪਣਾ ਮੂੰਹ ਮੋੜ ਲੈਂਦਾ ਹੈ। ਹਰ ਨਿਕਟ ਤਿਨਾ ਘਰ ਆਵੇਗਾ। ਜਿਹੜਾ ਹਰ ਹੈ, ਫਿਰ ਜਿਹੜਾ ਸ਼ਬਦ ਗੁਰੂ ਹੈਗਾ, ਫਿਰ ਉਹਦੇ ਹਿਰਦੇ ਵਿੱਚ ਵਸ ਜਾਂਦਾ ਹੈ। ਧੂੜ ਤਿਨ ਕੀ ਪੰਕ ਮਿਲੇ ਤਾਂ ਜੀ, ਕਹਿੰਦੇ ਜੇ ਉਹਨਾਂ ਦੀ ਸਾਨੂੰ ਧੂੜ ਕਿਤੇ ਮਿਲ ਜਾਵੇ ਤਾਂ ਅਸੀਂ ਉਹਦੇ ਨਾਲ ਜਿਉਂਦੇ ਹੋ ਸਕਦੇ ਹਾਂ, ਕਿਉਂਕਿ ਉਹ ਕਿਰਪਾ ਕਰਕੇ ਜਿਹੜਾ ਆਪਣੇ ਮੂਲ ਦੇ ਨਾਲ ਮਿਲਾ ਦਿੰਦਾ ਹੈ, ਜਾਂ ਸੱਚ ਦੀ ਸੋਝੀ ਕਰਵਾ ਦਿੰਦਾ ਹੈ। ਕਿਉਂਕਿ ਜਿਸ ਨੂੰ ਤੂੰ ਜਾਣਾਹੇ ਸੋਈ ਜਨ ਜਾਣੇ। ਕਹਿੰਦੇ ਜਿਸ 'ਤੇ ਆਪਣੀ ਕਿਰਪਾ ਕਰਦਾ ਹੈ ਹੱਕ ਪਰਮੇਸ਼ਰ ਜਾਂ ਸੱਚ, ਉਹਨਾਂ ਦੀ ਜੇ ਧੂੜ ਮਿਲ ਜਾਵੇ ਤਾਂ ਫਿਰ ਇਹ ਜਿਹੜਾ ਜੀਵ ਹੈਗਾ ਹੈ, ਸਿਮਰ ਸਿਮਰ ਸੋਇਆ ਮਨ ਜਾਗਾਈ, ਫਿਰ ਇਹ ਜਾਗ ਸਕਦਾ ਹੈ। ਦੁਬਦਾ ਲੋਭ ਲੱਗੇ ਹੈ ਪ੍ਰਾਣੀ, ਮਨ ਕੋਰੇ ਰੰਗ ਨ ਆਵੈ ਗੋ, ਫਿਰ ਉਲਟਿਓ ਜਨਮ ਹੋਵੈ ਗੁਰ ਬਚਨੀ, ਗੁਰ ਪੁਰਖ ਮਿਲੈ ਰੰਗ ਲਾਵੈ ਗੋ। ਦੁਬਦਾ ਦੇ ਕਰਕੇ, ਲੋਭ ਦੇ ਵਿੱਚ ਲੱਗਿਆ ਹੈ ਪ੍ਰਾਣੀ, ਜਿਹੜਾ ਇਹ ਜੀਵ ਲੱਗਿਆ ਹੋਇਆ ਹੈ, ਦੁਬਦਾ ਦੇ ਹੋਣ ਕਰਕੇ, ਲੋਭ ਦੇ ਵਿੱਚ ਲੱਗਿਆ ਹੋਣ ਕਰਕੇ ਪ੍ਰਾਣੀ ਇਹਦੇ ਅੰਦਰ ਸੱਚ ਨਹੀਂ ਵਸ ਸਕਦਾ, ਕਿਉਂਕਿ ਕੋਰਾ ਕਾਗਜ਼ ਹੈਗਾ। ਕੋਰੇ ਕਾਗਜ਼ ਦਾ ਮਤਲਬ ਹੁੰਦਾ ਕਿ ਅੰਦਰ ਇਹਦੇ ਕੁਛ ਗਿਆਨ ਹੋਊਗਾ ਤਾਂ ਹੀ ਇਹਨੂੰ ਕੁਛ ਸੋਝੀ ਆ ਸਕਦੀ ਹੈਗੀ। ਜੇ ਅੰਦਰ ਕੁਛ ਗਿਆ ਹੀ ਨਹੀਂ, ਸੱਚ ਨੂੰ ਜਾਣ ਹੀ ਨਹੀਂ ਦਿੰਦਾ, ਜਾਂ ਸੱਚ ਨੂੰ ਮੰਨਦਾ ਹੀ ਨਹੀਂ, ਸੱਚ ਨੂੰ ਸਮਝਦਾ ਹੀ ਨਹੀਂ, ਤਾਂ ਫਿਰ ਇਹ ਕੋਰਾ ਕਾਗਜ਼ ਹੈਗਾ। ਤੇ ਜੇ ਕੋਰੇ ਕਾਗਜ਼ ਤੋਂ ਇਹ
ਆਪਣੇ ਕਾਗਜ਼ 'ਤੇ ਸੱਚ ਲਿਖਣਾ ਸ਼ੁਰੂ ਕਰ ਦੇਵੇ। ਆਪਣਾ ਕੋਰਾ ਕਾਗਜ਼ ਹਿਰਦਾ ਜਿਹੜਾ ਤਾਂ ਖਾਲੀ ਹੈਗਾ, ਜੇ ਇਸ ਖਾਲੀ ਹਿਰਦੇ ਵਿੱਚ ਕੋਰੇ ਕਾਗਜ਼ ਉੱਤੇ ਸੱਚ ਲਿਖਣਾ ਸ਼ੁਰੂ ਕਰ ਦੇਵੇ, ਸੱਚ ਦਾ ਉਪਦੇਸ਼ ਲੈਣਾ ਸ਼ੁਰੂ ਕਰ ਦੇਵੇ, ਫਿਰ ਜਿਹੜਾ ਇਹ ਮਨ ਉਲਟ ਜਾਂਦਾ ਹੈ। ਫਿਰ ਉਲਟਿਓ ਜਦੋਂ ਇਹ ਉਲਟ ਜਾਂਦਾ ਹੈ, ਫਿਰ ਇਹਦਾ ਜਨਮ ਹੋਵੇ, ਫਿਰ ਇਹਦਾ ਦੁਬਾਰਾ ਜਨਮ ਹੁੰਦਾ ਹੈ। ਗੁਰਬਚਨੀ ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਕੇ ਫਿਰ ਜਿਹੜਾ ਜਦੋਂ ਇਹ ਆਪਣੀ ਬੁੱਧ ਬਣਾਉਂਦਾ ਹੈ, ਉਹਦੇ ਅਨੁਸਾਰ ਜਦੋਂ ਆਪਣਾ ਮਨ ਆਪਣੇ ਗਿਆਨ ਨੂੰ ਘੜਦਾ ਹੈ, ਤਾਂ ਗੁਰਪੁਰਖ ਫਿਰ ਜਿਹੜਾ ਆਪਣਾ ਮੂਲ ਗੁਰ ਹੈਗਾ, ਉਹਨੂੰ ਪੁਰਖ ਵੀ ਕਿਹਾ ਗਿਆ ਹੈ, ਉਹ ਮਿਲ ਜਾਂਦਾ ਹੈ ਅਤੇ ਉਹ ਆਪਣੇ ਰੰਗ ਵਿੱਚ ਇਹਨੂੰ ਰੰਗ ਲੈਂਦਾ ਹੈ। ਸ਼ਰਤ ਇਹ ਹੈ ਕਿ ਇਹ ਆਪਣਾ ਜਿਹੜਾ ਧਿਆਨ ਮਾਇਆ ਵੱਲੋਂ ਹਟਾ ਲਵੇ ਅਤੇ ਸੱਚ ਨੂੰ ਸਮਝਣ ਵਿੱਚ ਲਾ ਲਵੇ। ਮਨ ਝੂਠਾ ਜਮ ਜੋਹਿਆ ਔਗਣ ਚੱਲੇ ਨਾਲ, ਮਨ ਮੇ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ। ਹੁਣ ਜਿੰਨਾ ਚਿਰ ਮਨ ਝੂਠਾ ਹੈਗਾ, ਕੋਰਾ ਕਾਗਜ਼ ਕਹਿ ਲਓ ਜਾਂ ਝੂਠਾ ਕਹਿ ਲਓ ਹੈ, ਉਹਨਾਂ ਚਿਰ ਇਹਦੇ ਔਗਣ ਨਾਲ ਹੀ ਹੈਗੇ ਆ, ਅਤੇ ਔਗਣਾਂ ਦੇ ਹੋਣ ਕਰਕੇ ਇਹ ਸੱਚ ਤੋਂ ਦੂਰ ਹੈਗਾ। ਪਰ ਜਦੋਂ ਇਹ ਉਲਟ ਜਾਂਦਾ ਹੈ, ਇਹ ਆਪਣਾ ਧਿਆਨ ਮਾਇਆ ਦੀਆਂ ਇੱਛਾਵਾਂ ਵੱਲੋਂ ਛੱਡ ਦਿੰਦਾ ਹੈਗਾ, ਅਤੇ ਫਿਰ ਇਹ ਮਰ ਜਾਂਦਾ ਹੈ। ਮਰ ਜਾਣ ਦਾ ਭਾਵ ਇਹ ਆਪਣੇ ਮੂਲ ਵਿੱਚ ਸਮਾ ਜਾਂਦਾ ਹੈਗਾ। ਜਿਹੜਾ ਸਰੀਰ ਦੀ ਮਨੌਤ ਤੋਂ ਉੱਪਰ ਉੱਠ ਜਾਂਦਾ ਹੈ, ਕਿਉਂਕਿ ਮਰਨਾ ਜੰਮਣਾ ਇਹ ਫਿਜ਼ੀਕਲ ਬਾਡੀ ਕਰਕੇ ਹੈ, ਪਰ ਜਿਹੜੀ ਆਤਮਾ ਹੈ ਉਹਦਾ ਆਵਾਗਮਨ ਹੈ। ਆਵਾਗਮਨ ਉਹਦੇ ਅੰਦਰ ਅਗਿਆਨਤਾ ਕਰਕੇ ਹੈਗਾ। ਇਸ ਕਰਕੇ ਜਦੋਂ ਬਾਹਰ ਮੁਖੀ ਤੋਂ ਅੰਤਰਮੁਖੀ ਹੋ ਜਾਂਦਾ ਹੈ, ਮਾਇਆ ਦੀਆਂ ਇੱਛਾਵਾਂ ਨੂੰ ਛੱਡ ਕੇ ਇਹ ਸੁੰਨ ਵਿੱਚ ਲੁਕ ਜਾਂਦਾ ਹੈ, ਆਪਣੇ ਮੂਲ ਵਿੱਚ ਲੁਕ ਜਾਂਦਾ ਹੈ, ਤਾਂ ਫਿਰ ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣਿਆ ਹੈ ਉਹਨੂੰ ਮੰਨ ਲੈਂਦਾ, ਉਹਦੇ ਅਨੁਸਾਰ ਚੱਲਦਾ ਹੈ। ਫਿਰ ਇਹਦਾ ਜਿਹੜਾ ਮੂਲ ਹੈ ਇਹਨੂੰ ਆਪਣੇ ਨਾਲ ਮਿਲਾ ਲੈਂਦਾ ਹੈ, ਅਤੇ ਇਹ ਫਿਰ ਇੱਕ ਹੋ ਜਾਂਦਾ ਹੈਗਾ। ਜਦੋਂ ਰੰਗ ਲੱਗਣ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਕਹਿੰਦੇ ਜਿਹਨੂੰ ਹਰ ਦਾ ਰੰਗ ਭਾਵ ਸੱਚ ਦਾ ਰੰਗ, ਜਿਹੜਾ ਸੱਚ ਦਾ ਉਪਦੇਸ਼ ਭਾਣਾ ਜਿਹਨੂੰ ਚੰਗਾ ਲੱਗ ਜਾਂਦਾ ਹੈ। ਇੰਦਰੀ ਦਸੈ ਦਸੈ ਫਨ ਧਾਵਤ, ਤ੍ਰੈ ਗੁਣੀਆਂ ਖਿਨ ਨਾ ਟਿਕਾਵੈ ਗੋ, ਸਤਿਗੁਰ ਪਰਚੈ ਵਸਗਤ ਆਵੈ, ਮੋਖ ਮੁਕਤ ਸੋ ਪਾਵੈ ਗੋ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿੰਨਾ ਚਿਰ ਇਹ ਇੰਦਰੀਆਂ ਦੇ ਨਾਲ ਜੁੜਿਆ ਹੋਇਆ ਹੈਗਾ, ਦਸਾਂ ਦਿਸ਼ਾਵਾਂ ਵਿੱਚ ਇਹ ਧਾਉਂਦਾ ਫਿਰਦਾ ਹੈਗਾ, ਅਤੇ ਤਿੰਨਾਂ ਗੁਣਾਂ ਵਿੱਚ ਵਰਤਣ ਕਰਕੇ ਇਹ ਮਨ ਜਿਹੜਾ ਇੱਕ ਖਿਣ ਲਈ ਵੀ ਟਿਕ ਨਹੀਂ ਸਕਦਾ, ਕਿਉਂਕਿ ਧਿਆਨ ਕਦੀ ਅੱਖਾਂ ਰਾਹੀਂ ਬਾਹਰ ਜਾਂਦਾ ਹੈ, ਕਦੀ ਕੰਨਾਂ ਰਾਹੀਂ ਬਾਹਰ ਜਾਂਦਾ ਹੈ, ਕਦੀ ਨੱਕ ਰਾਹੀਂ ਬਾਹਰ ਜਾਂਦਾ ਹੈ, ਅਤੇ ਕਦੀ ਮੂੰਹ ਰਾਹੀਂ ਸਵਾਦਾਂ ਵਿੱਚ ਫਸਦਾ ਹੈਗਾ। ਅਤੇ ਇਸ ਤਰ੍ਹਾਂ ਇੰਦਰੀਆਂ ਦੇ ਨਾਲ ਜੁੜਿਆ ਹੋਣ ਕਰਕੇ ਇਹ ਦਸਾਂ ਦਿਸ਼ਾਵਾਂ ਵਿੱਚ ਭੱਜਦਾ ਹੈ, ਅਤੇ ਕਦੀ ਮਨ ਦੁਆਰਾ ਇਹ ਫੁਰਨਿਆਂ ਦੇ ਰੂਪ ਵਿੱਚ ਇੱਧਰ ਉੱਧਰ ਭੱਜਦਾ ਹੈਗਾ। ਇਹਨੇ ਅਨੇਕਾਂ ਹੀ ਦੁਆਰ ਲੱਭੇ ਹੋਏ ਹਨ ਜਿਹਦੇ ਥਰੂ ਇਹ ਬਾਹਰ ਜਾਂਦਾ ਹੈ। ਕਦੀ ਕਲਪਨਾ ਦੀ ਖਿੜਕੀ ਦੇ ਥਰੂ ਚਲਾ ਜਾਂਦਾ ਹੈ। ਇਹ ਤਿੰਨਾਂ ਗੁਣਾਂ ਵਿੱਚ ਜਿੰਨਾ ਚਿਰ ਵਿਚਰਦਾ ਹੈ ਇਹ ਟਿਕ ਨਹੀਂ ਸਕਦਾ, ਕਿਉਂਕਿ ਤ੍ਰੈ ਗੁਣ ਮੇਟੇ ਖਾਈਏ ਸਾਰ। ਜਿਹੜਾ ਇਹ ਤਿੰਨਾਂ ਗੁਣਾਂ ਨੂੰ ਮੇਟ ਲੈਂਦਾ ਹੈ ਉਹਨੂੰ ਫਿਰ ਸਾਰ ਗਿਆਨ, ਜਿਹੜਾ ਸੱਚ ਦਾ ਗਿਆਨ, ਉਹਦੀ ਸਮਝ ਆਉਂਦੀ ਹੈ। ਇਸ ਕਰਕੇ ਜਿੰਨਾ ਚਿਰ ਆਪਾਂ ਤਿੰਨ ਗੁਣਾ ਰਜ ਗੁਣ, ਤਮ ਗੁਣ, ਸਤ ਗੁਣ ਕਹੀਏ, ਇਹ ਸਭ ਤੇਰੀ ਮਾਇਆ। ਹੁਣ ਰਜ ਗੁਣ ਹੈਗਾ, ਤਮ ਗੁਣ ਹੈਗਾ, ਸਤ ਗੁਣ ਹੈਗਾ, ਇਹ ਤਿੰਨੇ ਗੁਣਾਂ ਦੇ ਵਿੱਚ ਵਿਚਰਦਾ ਹੈਗਾ, ਅਤੇ ਉਹਨਾਂ ਚਿਰ ਇਹਨੂੰ ਸੱਚ ਦੀ ਸਮਝ ਨਹੀਂ ਆ ਸਕਦੀ। ਇਸ ਕਰਕੇ ਜੇ ਸੱਚ ਨੂੰ ਸਮਝਣਾ ਹੈ ਤਾਂ ਇਹ ਮਨ ਜਿਹੜਾ ਹੈਗਾ ਇਹਨੂੰ ਮਾਇਆ ਵੱਲੋਂ ਮੋੜਨਾ ਪਵੇਗਾ। ਗੁਰਬਾਣੀ ਦੇ ਉਪਦੇਸ਼ ਨੂੰ ਸੁਣਨ ਅਤੇ ਸਮਝਣ ਵਿੱਚ, ਮੰਨਣ ਵਿੱਚ ਲਾਉਣਾ ਪਵੇਗਾ, ਕਮਾਉਣ ਵਿੱਚ ਲਾਉਣਾ ਪਵੇਗਾ। ਫਿਰ ਇਹ ਜਾ ਕੇ ਇਹ ਸੱਚ ਵੱਲ ਜਾ ਸਕਦਾ, ਫਿਰ ਇਹ ਤ੍ਰੈ ਗੁਣ ਮੇਟ ਸਕਦਾ ਹੈਗਾ। ਓਂਕਾਰ ਏਕੋ ਰਵ ਰਹਿਆ, ਸਭ ਏਕ ਸਮਾਹੇ ਸਮਾਵੈ ਗੋ, ਏਕੋ ਰੂਪ ਏਕੋ ਬਹੁ ਰੰਗੀ, ਸਭ ਏਕਤ ਬਚਨ ਚਲਾਵੈ ਗੋ। ਕਹਿੰਦੇ ਜਿਹੜਾ ਓਂਕਾਰ ਹੈਗਾ, ਜਿਹੜਾ ਸ਼ਬਦ ਗੁਰੂ ਉਹ ਸਰਬ ਵਿਆਪਕ ਹੈ ਅਤੇ ਸਾਰਿਆਂ ਵਿੱਚ ਰਵਿਆ ਹੈ। ਸਭ ਇੱਕ, ਸਾਰੇ ਫਿਰ ਇੱਕ ਉਹਦੇ ਵਿੱਚ ਹੀ ਫਿਰ ਸਮਾ ਜਾਂਦੇ ਹੈਗੇ ਆ।
ਹੁਕਮੇ ਆਵੈ ਹੁਕਮੇ ਜਾਏ ਹੁਕਮੇ ਰਹਿਆ ਸਮਾਏ। ਹੁਕਮ ਵਿੱਚ ਸਾਰੇ ਆਉਂਦੇ ਆ, ਹੁਕਮ ਵਿੱਚ ਰਹਿੰਦੇ, ਫਿਰ ਹੁਕਮ ਵਿੱਚ ਹੀ ਸਮਾ ਜਾਂਦੇ ਆ। ਇਸ ਕਰਕੇ ਜਿਹੜਾ ਇੱਕੋ ਹੈਗਾ, ਜਿਹੜਾ ਹੁਕਮ ਆ ਉਹਦੇ ਹੀ ਅੰਦਰ, ਉਹਦੇ ਹੀ ਅਧੀਨ ਹੈਗੇ ਸਾਰੇ। ਪਰ ਆਪਣੀਆਂ ਜਿੰਨਾ ਚਿਰ ਏਕੋ ਰੂਪ ਏਕੋ ਬੋਰੰਗ, ਜਿਹੜਾ ਏਕੋ ਰੂਪ ਹੈਗਾ ਉਹ ਸੱਚ ਦਾ ਰੂਪ ਹੈਗਾ, ਜਿਹੜਾ ਉਹ ਹੁਕਮ ਦਾ ਰੂਪ ਹੈਗਾ, ਜਿਹੜਾ ਨਾਮ ਦਾ ਰੂਪ ਹੈਗਾ, ਜਿਹੜਾ ਸ਼ਬਦ ਗੁਰੂ ਦਾ ਰੂਪ ਹੈਗਾ। ਜਿਹੜਾ ਸ਼ਬਦ ਗੁਰੂ ਹੈ ਉਹ ਸਾਰਿਆਂ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਰਿਹਾ ਹੈਗਾ। ਹੁਣ ਜਿਹੜਾ ਹੁਕਮ ਨਾਲ ਜੁੜਿਆ ਹੈਗਾ, ਬ੍ਰਹਮ ਗਿਆਨੀ ਪਰਉਪਕਾਰ ਅਮਾਹਾ। ਬ੍ਰਹਮ ਗਿਆਨੀ ਜਿਹੜਾ ਹੁੰਦਾ ਹੈ, ਜਿਹਨੂੰ ਬ੍ਰਹਮ ਦਾ ਗਿਆਨ ਹੁੰਦਾ ਹੈ, ਉਹ ਪਰਉਪਕਾਰ ਅਮਾਹਾ, ਉਹਦੇ ਅੰਦਰ ਪਰਉਪਕਾਰ ਦੀ ਇੱਛਾ ਹੁੰਦੀ ਹੈ ਕਿ ਭਾਈ ਇਹ ਸਾਰੇ ਆਪਾਂ ਜਿਹੜੇ ਇੱਥੇ ਫਸੇ ਹਾਂ ਤਿੰਨਾਂ ਗੁਣਾਂ 'ਚ, ਤਿੰਨਾਂ ਗੁਣਾਂ ਵਿੱਚੋਂ ਨਿਕਲੋ ਅਤੇ ਚੌਥੇ ਵਿੱਚ ਚਲੋ ਅਤੇ ਸੱਚਖੰਡ ਵਿੱਚ ਚਲੋ ਅਤੇ ਉੱਥੇ ਜਾ ਕੇ ਸੱਚ ਦੀ ਸਮਝ ਆਉਣੀ ਹੈ ਅਤੇ ਉਹਦੇ ਨਾਲ ਇੱਥੋਂ ਆਪਾਂ ਜੰਮਣ ਮਰਨ ਤੋਂ ਅਤੇ ਆਵਾਗਾਉਣ ਦੇ ਚੱਕਰ 'ਚੋਂ ਨਿਕਲ ਸਕਦੇ ਹਾਂ। ਪਰ ਜਿਹੜਾ ਇੱਕ ਰੂਪ ਇੱਕੋ ਰੂਪ, ਸਾਰੇ ਇੱਕੋ ਤੋਂ ਹੀ ਜਬ ਚਾਹਤ ਹੈ ਆਤਮਾ ਇੱਕ ਤੇ ਭਇਓ ਅਨੇਕ ਅਨਕ ਭਾਤ ਪਸਰਤ ਜਗਤ ਮੇਂ ਬਹੁਰ ਏਕ ਕੋ ਏਕ। ਹੁਣ ਆਤਮਾ ਦੇ ਅੰਦਰ ਜਿੰਨਾ ਦੇਰ ਇੱਛਾ ਹੁੰਦੀ ਹੈ, ਇਹ ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ, ਆਪੇ ਹੀ ਇਹ ਇੱਕ ਰੰਗ ਬਣ ਜਾਂਦੀ ਹੈ ਅਤੇ ਆਪੇ ਬਹੁ ਰੰਗੀ। ਜਿੰਨਾ ਚਿਰ ਮੇਰੇ ਅੰਦਰ ਬਹੁਤ ਇੱਛਾਵਾਂ ਹਨ, ਜਿੰਨਾ ਚਿਰ ਕਿਸੇ ਜਗਿਆਸੂ ਦੇ ਅੰਦਰ ਜਾਂ ਜੀਵ ਦੇ ਅੰਦਰ ਬਹੁਤ ਇੱਛਾਵਾਂ ਹਨ ਤਾਂ ਉਹਦੇ ਬਹੁਤ ਰੂਪ ਹੈਗੇ ਆ। ਪਰ ਜਦੋਂ ਉਹ ਆਪਣੇ ਸਾਰੇ ਰੂਪਾਂ ਨੂੰ, ਸਾਰੀਆਂ ਰੂਪ ਇੱਛਾਵਾਂ ਦਾ ਹੀ ਰੂਪ ਹੁੰਦਾ, ਮਾਇਆ ਦੀਆਂ ਜਿਹੜੀਆਂ ਇੱਛਾਵਾਂ ਹਨ ਉਹਦਾ ਹੀ ਰੂਪ ਹੈਗਾ ਜਿਹੜਾ ਬਾਹਰ ਪ੍ਰਗਟ ਹੈਗਾ। ਹੁਣ ਜੇ ਉਹ ਆਪਣੀਆਂ ਇੱਛਾਵਾਂ ਨੂੰ ਤਿਆਗ ਦੇਵੇ ਅਤੇ ਉਹਦੇ ਜਿਹੜੇ ਨਵੇਂ ਦੁਬਾਰਾ ਅਗਾਂਹ ਜਨਮ ਹੋਣ ਵਾਲੇ ਉਹ ਤੋਂ ਬਚ ਸਕਦਾ ਹੈਗਾ। ਇਸ ਕਰਕੇ ਜਿਹੜਾ ਇੱਕੋ ਰੂਪ, ਇੱਕੋ ਹੀ ਰੂਪ, ਉਹਦਾ ਇੱਕ ਰੂਪ ਜਿਹੜਾ ਹੈਗਾ ਉਹ ਸੱਚ ਰੂਪ ਹੈਗਾ, ਉਹ ਸ਼ਬਦ ਦੇਹੀ ਹੈਗੀ। ਮਨਮੁਖ ਦੇਹੀ ਭਰਮ ਬਤਾਰੋ ਗੁਰਮੁਖ ਦੇਹੀ ਸ਼ਬਦ ਬਤਾਰੋ। ਜਿਹੜਾ ਗੁਰਮੁਖ ਹੁੰਦਾ ਉਹਦੀ ਜਿਹੜੀ ਦੇਹੀ ਉਹ ਸ਼ਬਦ ਹੁੰਦੀ ਹੈਗੀ ਆ, ਸੱਚ ਦਾ ਗਿਆਨ ਹੁੰਦਾ ਹੈਗਾ। ਪਰ ਜਿਹੜਾ ਮਨਮੁਖ ਹੁੰਦਾ ਉਹਦੇ ਅੰਦਰ ਇੱਛਾਵਾਂ ਹੁੰਦੀਆਂ, ਇੱਛਾਵਾਂ ਤਾਂ ਉਹ ਫਿਰ ਪੂਰੀਆਂ ਹੋਣ ਵਾਲੀਆਂ ਨਹੀਂ ਹੈਗੀਆਂ ਅਤੇ ਇਸ ਕਰਕੇ ਉਹਦੇ ਬਹੁਤ ਜ਼ਿਆਦਾ ਰੂਪ ਹੁੰਦੇ ਹਨ। ਪਰ ਜਿਹੜਾ ਏਕੋ ਰੂਪ ਹੈਗਾ ਉਹ ਹੀ, ਜਿਹਦੇ ਅੰਦਰ ਇੱਛਾਵਾਂ ਹੈਗਾ ਉਹ ਬਹੁਰੰਗੀ ਹੋਇਆ, ਪਰ ਜਿਹਦੇ ਅੰਦਰ ਇੱਛਾ ਨਹੀਂ ਹੈਗੀ ਆ ਅਤੇ ਉਹ ਸੱਚ ਸਰੂਪ ਹੀ ਹੈਗਾ, ਉਹ ਓਂਕਾਰ ਹੀ ਹੈਗਾ। ਇੱਕ ਓਂਕਾਰ, ਉਹ ਜਿਹੜਾ ਇੱਕ ਹੈਗਾ ਓਂਕਾਰ ਰੂਪ ਹੈ, ਕਿਉਂਕਿ ਉਹਦੇ ਅੰਦਰ ਇੱਛਾ ਨਹੀਂ, ਉਹਦੇ ਅੰਦਰ ਸਿਰਫ ਪਰਉਪਕਾਰ ਦੀ ਇੱਛਾ ਹੈਗੀ। ਇਸ ਕਰਕੇ ਉਹਨਾਂ ਦਾ ਜਿਹੜਾ ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾਓ, ਦੂਈ ਕੁਦਰਤ ਸਾਜੀਏ ਕਰ ਆਸਣ ਡਿੱਠੋ ਚਾਓ। ਹੁਣ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਆ ਉਹਦੇ ਦੁਆਰਾ ਹੀ ਇਹ ਸਾਰੀ ਸ੍ਰਿਸ਼ਟੀ ਬਣੀ ਆ ਅਤੇ ਸ੍ਰਿਸ਼ਟੀ ਵਿੱਚ ਸਾਰੇ ਜੀਵਾਂ ਦਾ ਦੇਖਭਾਲ ਉਹ ਕਰ ਰਹੇ ਹੈਗੇ ਆ। ਉਹ ਇੱਕੋ ਰੂਪ, ਉਹ ਸੱਚ ਰੂਪ ਹੈਗਾ। ਸੱਚਖੰਡ ਵਾਸੀ ਹੈ ਜਿਹੜਾ ਸੱਚਖੰਡ ਹੈ, ਉਹਨਾਂ ਦੇ ਅੰਦਰ ਇਹ ਭਾਵ ਸਾਗਰ ਸੁਖ ਸਾਗਰ ਵਾ, ਸੁਖ ਸਾਗਰ ਦੇ ਅੰਦਰ ਹੀ ਇਹ ਭਾਵ ਸਾਗਰ ਹੈਗਾ, ਬਾਹਰ ਨਹੀਂ ਹੈਗਾ ਉਹਨਾਂ ਤੋਂ। ਸਾਰੇ ਜਿਹੜਾ ਇੱਕ ਹੈਗਾ ਉਹਨਾਂ ਦੀ ਜਿਹੜਾ ਇੱਛਾ ਸ਼ਕਤੀ ਹੈ ਉਹ ਸਾਰਿਆਂ ਨੂੰ ਚਲਾ ਰਹੀ ਹੈਗਾ। ਸਭ ਏਕਤ ਵਚਨ ਚਲਾਵੇਗੋ। ਓਂਕਾਰ ਹੈਗਾ ਉਹ ਇੱਕ ਜਿਹੜੇ ਹੈਗੇ ਉਹਨਾਂ ਦੀ ਇੱਛਾ ਸ਼ਕਤੀ ਹੈਗਾ, ਉਹਨਾਂ ਦਾ ਕਿਹਾ ਹੋਇਆ ਹੈਗਾ ਅਤੇ ਉਹਦੇ ਨਾਲ ਹੀ ਉਹਨੂੰ ਭਵਾਨੀ ਕਹਿੰਦੇ ਹੈਗੇ ਅਤੇ ਉਹਦੇ ਨਾਲ ਹੀ ਸਾਰੀ ਸ੍ਰਿਸ਼ਟੀ ਬਣੀ ਹੈਗੀ ਹੈ ਅਤੇ ਉਹ ਜਿਹੜਾ ਅੱਗੇ ਤੋਂ ਅੱਗੇ ਜੀਵਾਂ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਰਹੇ ਹੈਗੇ ਆ। ਗੁਰਮੁਖ ਏਕੋ ਏਕ ਪ੍ਰਸ਼ਾਤਾ ਗੁਰਮੁਖ ਹੋਏ ਲਿਖਾਵੈ ਗੋ, ਗੁਰਮੁਖ ਜਾਏ ਮਿਲੇ ਨਿਜ ਮਹਿਲੀ ਅਨਹਦ ਸ਼ਬਦ ਬਜਾਵੇ ਗੋ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਗੁਰਮੁਖ ਹੁੰਦਾ ਉਹ ਇੱਕ ਨੂੰ ਪਛਾਣਦਾ ਹੁੰਦਾ ਜਾਂ ਉਹਨੂੰ ਇੱਕ ਦੀ ਸੋਝੀ ਹੁੰਦੀ ਹੈ ਅਤੇ ਉਹ ਸੋਝੀ ਹੋਣ ਕਰਕੇ ਉਹ ਦੂਸਰਿਆਂ ਨੂੰ ਵੀ ਇਸ ਨੂੰ ਸਮਝਾਉਣ ਵਿੱਚ ਹੈਲਪ ਕਰਦਾ ਹੈ। ਗੁਰਮੁਖ ਹੋਏ ਲਿਖਾਵੇਗੋ, ਦੂਸਰਿਆਂ ਨੂੰ ਵੀ ਇਹਨੂੰ ਸਮਝਾਉਣ ਵਿੱਚ ਹੈਲਪ ਕਰਦਾ ਕਿ ਭਾਈ ਤਿੰਨ ਗੁਣਾਂ ਵਿੱਚ ਤੁਸੀਂ ਫਸੇ ਹੋਣ ਕਰਕੇ ਤੁਹਾਨੂੰ ਸਮਝ ਨਹੀਂ ਆ ਰਹੀ, ਜੇ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਜਾਓ ਤਾਂ ਤੁਸੀਂ ਵੀ ਮਨਮੁਖ ਤੋਂ ਗੁਰਮੁਖ ਬਣ ਸਕਦੇ ਹੋ। ਅਤੇ ਜੇ ਗੁਰਮੁਖ ਜਿਹੜਾ ਬਣ ਗਿਆ, ਗੁਰਮੁਖ ਜਾਏ ਮਿਲੇ ਨਿਜ ਮਹਿਲੀ। ਹੁਣ ਜਿਹੜਾ ਗੁਰਮੁਖ ਜਦੋਂ ਬਣ ਜਾਂਦਾ ਹੈ ਉਹ ਆਪਣੇ ਨਿੱਜ ਘਰ ਵਾਸਾ ਕਰ ਲੈਂਦਾ, ਪੱਕੇ ਮਹਿਲ ਵਿੱਚ ਵਾਸਾ ਕਰ ਲੈਂਦਾ ਹੈ ਅਤੇ ਉੱਥੇ ਅਨਹਦ ਬਾਣੀ ਸ਼ਬਦ ਬਜਾਵੇਗੋ। ਉੱਥੇ ਅਨਹਦ ਬਾਣੀ ਜਿਹੜੀ ਕੀ ਹੁੰਦੀ ਹੈ ਉਹਦੀ ਉਹਨੂੰ ਸਮਝ ਆ ਜਾਂਦੀ ਹੈ।
ਹੁਣ ਜਿੰਨੀਆਂ ਵੀ ਜਿਹੜੀਆਂ ਆਵਾਜ਼ਾਂ ਹਨ, ਦੋ ਚੀਜ਼ਾਂ ਦੇ ਮਿਲਾਪ ਤੋਂ ਪੈਦਾ ਹੁੰਦੀਆਂ, ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹ ਜਿਹੜੇ ਇੰਸਟਰੂਮੈਂਟ ਕੋਈ ਵੀ ਬਣਾਇਆ ਉਹਦੇ ਵਿੱਚ ਰਿਕਾਰਡ ਹੋ ਜਾਂਦੀਆਂ ਹੈਗੀਆਂ। ਸੰਸਾਰ ਵਿੱਚ ਕੋਈ ਵੀ ਜਿਵੇਂ ਹਾਰਮੋਨੀਅਮ ਵੱਜਦਾ ਹੈਗਾ ਅਤੇ ਉਹਨੂੰ ਆਪਾਂ ਵਜਾਉਂਦੇ ਹਾਂ ਤਾਂ ਵੱਜਦਾ ਹੈਗਾ, ਅਤੇ ਉਹ ਜਿਹੜੀ ਹੈਗੀ ਆ ਉਹ ਆਵਾਜ਼ ਹੈਗੀ ਆ ਉਹ ਮਾਇਆ ਦੀ ਆਵਾਜ਼ ਹੈਗੀ ਆ। ਜੇ ਆਪਾਂ ਬੋਲਦੇ ਹੈਗੇ ਹਵਾ ਰਾਹੀਂ ਅਤੇ ਇਹ ਆਵਾਜ਼ ਪਕੜ ਵਿੱਚ ਆ ਜਾਂਦੀ ਹੈ। ਪਰ ਜਦੋਂ ਇਹ ਇੱਕ ਤੱਤ ਜਿਹੜਾ ਆਕਾਸ਼ ਵਿੱਚ ਜਿਹੜੀ ਜੋਤ ਹੈਗੀ ਆ, ਉੱਥੇ ਜਦੋਂ ਇਹ ਸ਼ਬਦ ਦੀ ਵਿਚਾਰ ਕਰਦਾ ਹੈ ਜਾਂ ਉੱਥੇ ਜਿਹੜਾ ਇਹਨੂੰ ਸ਼ਬਦ ਸੁਣਦਾ ਹੈ ਜਾਂ ਉੱਥੋਂ ਜਿਹੜੀ ਇਹਨੂੰ ਸੋਝੀ ਆਉਂਦੀ ਹੈ, ਬੈਠੇ ਤਰੇ ਨਜ਼ਰ ਨਹੀਂ ਆਵੇ, ਬਾਣੀ ਨਵ ਹੀ ਕੀ ਲਖੀ ਜਾਵੇ। ਉੱਥੇ ਕੁਛ ਸੁਣਦਾ ਨਹੀਂ ਹੈਗਾ ਪਰ ਫਿਰ ਵੀ ਇਹਨੂੰ ਸੋਝੀ ਆ ਰਹੀ ਹੈ। ਹੁਣ ਇੱਦਾਂ ਨਹੀਂ ਹੈਗਾ ਕਿ ਕੁਛ ਤੁਹਾਨੂੰ ਆਵਾਜ਼ਾਂ ਸੁਣਦੀਆਂ ਹੈਗੀਆਂ, 5 ਸ਼ਬਦ ਸੁਣਦੇ ਆ, ਉਹ 5 ਦਾ ਮਤਲਬ ਸੁਪਰੀਮ ਸ਼ਬਦ ਦੀ ਸੋਝੀ ਆਉਂਦੀ ਹੈ, ਉਹਨੂੰ ਅਨਹਦ ਬਾਣੀ ਕਿਹਾ ਗਿਆ। ਕਹਿ ਰਹੀ ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਕਹਿ ਨਾਨਕ ਪ੍ਰਭ ਆਪ ਮਿਲਿਆ ਕਾਰਨ ਜੋਗੋ। ਕਿਉਂ ਤੇ ਆਪਣੇ ਆਪ ਨੂੰ ਇਹ ਆਪੇ ਮਿਲਿਆ ਹੁੰਦਾ ਹੈ, ਕਿਉਂਕਿ ਇਹ ਆਪੇ ਜਪੋ ਆਪਣਾ ਜਪ, ਆਪਣੇ ਆਪ ਨੂੰ ਖੁਦ ਹੀ ਸਮਝਣਾ ਹੈਗਾ। ਜਦੋਂ ਖੁਦ ਹੀ ਸਮਝਦਾ ਹੈ, ਪਹਿਲਾਂ ਤਾਂ ਉੱਪਰ ਤਾਂ ਮਾਇਆ ਹੀ ਹੈਗੀ ਆ, ਪਰ ਮਾਇਆ ਦੇ ਜਦੋਂ ਗਾਂਹ ਜਾਏਗਾ, ਪਹਿਲਾਂ ਤਾਂ ਜਿੰਨਾ ਚਿਰ ਆਪਾਂ ਸੰਸਾਰੀ ਇੱਛਾਵਾਂ ਨਾਲ ਜੁੜੇ ਹਾਂ, ਸੰਸਾਰੀ ਇੱਛਾਵਾਂ ਅੰਦਰ ਹਨ, ਉਨਾ ਚਿਰ ਆਪਾਂ ਮਾਇਆ ਧਾਰੀ ਹੈਗੇ। ਮਾਇਆ ਧਾਰੀ ਅੰਨਾ ਬੋਲਾ, ਗੁਰ ਸ਼ਬਦ ਨ ਸੁਣੀ ਬਹੁ ਰੋਲ ਝਕੋਲਾ। ਹੁਣ ਜਿੰਨਾ ਚਿਰ ਮਾਇਆ ਧਾਰੀ ਹੈਗਾ ਅਤੇ ਅੰਨਾ ਵੀ ਹੈਗਾ ਅਤੇ ਬੋਲਾ ਵੀ ਹੈਗਾ। ਅੰਨਾ ਕਾਹਤੇ ਹੈਗਾ? ਕਹਿੰਦੇ ਅੰਧੇ ਇਹ ਨਾ ਆਖੀਨ ਜਿਨ ਮੁਖ ਲੋਏ ਨਾਹੀ, ਅੰਧੇ ਸਹੀ ਨਾਨਕਾ ਖਸਮੁ ਕੁੱਥੇ ਜਾਏ। ਕਹਿੰਦੇ ਅੰਧੇ ਉਹ ਨਹੀਂ ਹੁੰਦੇ ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈਗੀਆਂ, ਅਤੇ ਅੰਧੇ ਅਸਲ ਵਿੱਚ ਉਹ ਹੈਗੇ ਜਿਹੜੇ ਹੁਕਮ ਨੂੰ ਨਹੀਂ ਸਮਝਦੇ। ਇਸੇ ਤਰ੍ਹਾਂ ਗਿਆ ਬੋਲਾ ਦਾ ਮਤਲਬ ਜੇ ਹੁਣ ਆਪਾਂ ਦੇ ਕੋਲ ਕੰਨ ਤਾਂ ਹੈਗੇ ਆ ਪਰ ਆਪਾਂ ਗੁਰਬਾਣੀ ਨਹੀਂ ਸੁਣਦੇ ਤਾਂ ਵੀ ਬੋਲੇ ਹੀ ਹੈਗੇ। ਜਿੰਨਾ ਚਿਰ ਆਪਾਂ ਨੇ ਸਰੀਰ ਧਾਰਨ ਕੀਤਾ ਹੋਇਆ, ਜੇ ਆਪਾਂ ਗੁਰਬਾਣੀ ਦਾ ਉਪਦੇਸ਼ ਨਹੀਂ ਸੁਣ ਰਹੇ, ਨਹੀਂ ਉਹਨੂੰ ਸਮਝ ਰਹੇ, ਅਤੇ ਫਿਰ ਆਪਾਂ ਅੰਨੇ ਵੀ ਹੈ ਤਾਂ ਬੋਲੇ ਵੀ ਆਪਾਂ ਹੀ ਹੈਗੇ। ਅਤੇ ਜਿਹੜਾ ਇਹ ਤੋਂ ਬਾਹਰ ਦੇ ਨਿਕਲਣਾ ਹੈ ਤਾਂ ਜਿਹੜਾ ਗੁਰਬਾਣੀ ਨੂੰ ਸਮਝਣ ਲੱਗ ਜਾਏਗਾ ਅਤੇ ਸੁਣਨ ਲੱਗ ਜਾਏਗਾ ਤਾਂ ਉਹ ਅੰਨਾ ਵੀ ਨਹੀਂ ਤਾਂ ਬੋਲਾ ਵੀ, ਫਿਰ ਉਹਦੇ ਇਹ ਦੋਨੇ ਰੋਗ ਖਤਮ ਹੋ ਸਕਦੇ ਹੈ। ਜੀ ਜੰਤ ਸਭ ਸਿਸ਼ਟ ਉਪਾਈ, ਗੁਰਮੁਖ ਸੋਭਾ ਪਾਵੈ ਗੋ, ਬਿਨ ਗੁਰ ਭੇਟੇ ਕੋ ਮਹਿਲ ਨ ਪਾਵੈ, ਆਏ ਜਾਏ ਦੁੱਖ ਪਾਵੈ ਗੋ। ਕਹਿੰਦੇ ਜਿੰਨੇ ਵੀ ਜੀ ਜੰਤ ਸ੍ਰਿਸ਼ਟੀ ਵਿੱਚ ਪੈਦਾ ਕੀਤੇ ਹੈਗੇ ਆ, ਸਿਰਫ ਜਿਹੜੀ ਸੋਭਾ ਮਿਲਣੀ ਆ ਜਾਂ ਵਡਿਆਈ ਮਿਲਣੀ ਉਹ ਗੁਰਮੁਖ ਨੂੰ ਮਿਲਦੀ ਹੈਗੀ ਹੈ। ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣਦਾ ਹੈ, ਮੰਨਦਾ ਹੈ, ਸਮਝਦਾ ਹੈ, ਉਹਦੇ ਅਨੁਸਾਰ ਚੱਲਦਾ ਹੈ, ਆਪਣੇ ਆਪੇ ਦੀ ਪਛਾਣ ਕਰਦਾ ਹੈ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਜਿਹੜਾ ਆਪਣੇ ਆਪ ਨੂੰ ਗੁਰਬਾਣੀ ਦੀ ਕਸਵੱਟੀ 'ਤੇ ਲਾ ਕੇ ਸਵਾਰ ਲੈਂਦਾ ਹੈ, ਆਪਣੇ ਆਪ ਨੂੰ ਮਿਲ ਜਾਂਦਾ ਹੈ ਤਾਂ ਉਹਨੂੰ ਸੁੱਖ ਮਿਲਦਾ ਹੈ। ਇਸ ਤਰ੍ਹਾਂ ਗੁਰਮੁਖ ਸੋਭਾ ਪਾਉਂਦੇ ਹਨ। ਜਿਹੜੇ ਗੁਰੂ ਨੂੰ ਨਹੀਂ ਭੇਟਦੇ ਉਹਨਾਂ ਨੂੰ ਮਹਿਲ ਦੀ ਸਮਝ ਨਹੀਂ ਪੈਂਦੀ ਕਿ ਜਿਹੜਾ ਨਿੱਜ ਘਰ ਕਿਹਨੂੰ ਕਹਿੰਦੇ ਆ, ਦਾਸਮ ਦੁਆਰ ਕਿਹਨੂੰ ਕਹਿੰਦੇ ਆ। ਉਹ ਆਉਂਦੇ ਆ ਜਾਂਦੇ ਇਸ ਤਰ੍ਹਾਂ ਦੁੱਖ ਪਾਉਂਦੇ ਰਹਿੰਦੇ, ਤਿੰਨਾਂ ਗੁਣਾਂ ਵਿੱਚ ਭਟਕਦੇ ਫਿਰਦੇ ਰਹਿੰਦੇ ਹਨ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੇ ਗੋ, ਸਤਿਗੁਰ ਮਿਲਤ ਮਹਾ ਸੁਖ ਪਾਇਆ, ਮਤ ਮਲੀਨ ਬਗਸਾਵੇ ਗੋ। ਕਹਿੰਦੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਅਨੇਕ ਜਨਮਾਂ ਤੋਂ ਆਪਣੇ ਮੂਲ ਪ੍ਰੀਤਮ ਨਾਲ ਵਿਛੜੇ ਹੋਏ ਹਾਂ, ਅਤੇ ਜਦੋਂ ਗੁਰੂ ਕਿਰਪਾ ਕਰਦਾ ਹੈ ਤਾਂ ਫਿਰ ਆਪਣੇ ਮੂਲ ਨਾਲ ਮਿਲ ਜਾਈਦਾ ਹੈ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਹੁਣ ਬਹੁਤ ਜਨਮਾਂ ਤੋਂ ਵਿਛੜਿਆ ਜਿਹੜਾ ਜੀਵ ਹੈਗਾ, ਜਦੋਂ ਇਹਨੂੰ ਸੱਚ ਦੀ ਸਮਝ ਆ ਜਾਂਦੀ ਹੈ, ਫਿਰ ਇਹਦਾ ਜਿਹੜਾ ਜੀਵਨ ਹੈ ਉਹ ਪਰਉਪਕਾਰ ਲਈ ਹੁੰਦਾ, ਦੂਸਰਿਆਂ ਨੂੰ ਆਪਣੇ ਆਤਮ ਗਿਆਨ ਨੂੰ ਸਮਝਣ ਵਿੱਚ ਹੈਲਪ ਕਰਨ ਲਈ ਹੁੰਦਾ ਹੈ। ਅਤੇ ਜਦੋਂ ਇਸ ਕੰਮ ਵਿੱਚ ਲਾ ਦਿੰਦਾ ਹੈ ਆਪਣੇ ਜੀਵਨ ਨੂੰ, ਫਿਰ ਜਿਹੜਾ ਪ੍ਰੀਤਮ ਹੈਗਾ, ਪਹਿਲਾਂ ਤਾਂ ਜਦੋਂ ਆਪਣੇ ਪ੍ਰੀਤਮ ਨੂੰ ਮਿਲਦਾ ਹੈ, ਆਪਣੇ ਆਪੇ ਨੂੰ ਪਛਾਣ ਲੈਂਦਾ ਹੈ,
ਜਾਤ ਮੈਂ ਜੋਤ, ਜੋਤ ਮੈਂ ਜਾਤਾ। ਹੁਣ ਜਾਤ ਫਿਜ਼ੀਕਲ ਬੋਡੀ ਵਿੱਚ ਜੋਤ ਨੂੰ ਜਾਣ ਲੈਂਦਾ ਹੈ ਤੇ ਜੋਤ ਵਿੱਚ ਅੱਗੇ ਜਿਹੜਾ ਆਪਣਾ ਮੂਲ ਹੈਗਾ ਉਹਦੇ ਨਾਲ ਮਿਲਾਪ ਹੋ ਜਾਂਦਾ, ਦੋਨੋਂ ਇੱਕ ਹੋ ਜਾਂਦੇ ਹਨ। ਤੇ ਉਹ ਜਿਵੇਂ ਜਿਵੇਂ ਇਹ ਗੁਰਬਾਣੀ ਦੇ ਉਪਦੇਸ਼ ਨੂੰ ਸਮਝਦਾ ਹੈ ਜਾਂ ਉਹਨੂੰ ਸੁਣ ਕੇ ਮੰਨਦਾ ਹੈ, ਉਹਦੇ ਅਨੁਸਾਰ ਚੱਲਦਾ ਹੈ, ਫਿਰ ਪਰਮੇਸ਼ਰ ਜਾਂ ਗੁਰੂ ਜਿਹੜਾ ਸ਼ਬਦ ਗੁਰੂ ਇਹਨੂੰ ਫਿਰ ਇਹਦੇ ਆਪਣੇ ਮੂਲ ਨਾਲ ਮਿਲਾ ਦਿੰਦਾ ਹੈ। ਆਪਾਂ ਇੱਕ ਹੋਣਾ, ਆਪਣੇ ਮੂਲ ਨਾਲ ਹੀ ਮਿਲਣਾ ਹੈ, ਹੋਰ ਬਾਹਰ ਕਿਸੇ ਨਾਲ ਨਹੀਂ ਮਿਲਣਾ। ਜਿਹੜਾ ਅੰਦਰ ਸਾਹ ਲੈਂਦਾ ਹੈ, ਨਾਨਕ ਬੈਠਾ ਭੱਖੇ ਵਾਓ, ਲੰਮੈ ਸੇਵੇ ਦਰ ਖੜਾ, ਪ੍ਰੀਏ ਤੂੰ ਜਾਣ ਮਹਿੰਜਾ ਸਾਓ, ਜੋਈ ਸਾਈਂ ਮੂੰਹ ਖੜਾ। ਕਿ ਜਿਹੜਾ ਅੰਦਰ ਸਾਹ ਲੈ ਰਿਹਾ ਹੈ ਉਹ ਤੇਰਾ ਸਾਈਂ ਹੈਗਾ, ਉਹ ਤੇਰਾ ਸ਼ੌਹ ਹੈਗਾ, ਉਹ ਤੇਰਾ ਪਤੀ ਹੈਗਾ। ਇਹਨੂੰ ਕਿਹਾ ਗਿਆ ਹੈ ਮਨ ਕਰ ਮੱਕਾ ਕਿਵਲਾ ਕਰ ਦੇਹੀ, ਬੋਲਣ ਹਾਰ ਪਰਮ ਗੁਰ ਇਹੀ। ਜਿਹੜਾ ਵਿੱਚ ਬੋਲਦਾ ਹੈ ਇਹੋ ਹੀ ਪਰਮ ਗੁਰ ਹੈਗਾ। ਇਹਨੂੰ ਕਿਹਾ ਗਿਆ ਹੈ ਕਿ ਸਾਤੇ ਸਤ ਕਰ ਬਾਚਾ ਜਾਣ, ਆਤਮ ਰਾਮ ਲਿਹੋ ਪ੍ਰਵਾਨ। ਇਹੋ ਹੀ ਰਾਮ ਹੈਗਾ, ਇਹਨੂੰ ਪ੍ਰਵਾਨ ਕਰ ਲਾ ਤੂੰ, ਇਹਨੂੰ ਹੀ ਸੱਚ ਮੰਨ ਲਾ, ਇਹ ਤੇਰਾ ਅਸਲੀ ਤੈਨੂੰ ਪਾਰ ਕਰਨ ਵਾਲਾ ਹੈਗਾ। ਕਿਉਂਕਿ ਐਸੇ ਗੁਰ ਕੋ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਹੁਣ ਉਹ ਆਪ ਮੁਕਤ ਹੈ ਤੇ ਇਹ ਜੀਵ ਨੂੰ ਤਾਰ ਸਕਦਾ, ਕਿਉਂਕਿ ਉਹਦੇ ਕੋਲ 4 ਗੁਣ ਤਾਂ ਹੈਗੇ ਆ। ਸਿਰਫ ਇਹ ਮਨ ਵਾਲੇ ਜਿਹੜੇ 4 ਗੁਣ ਹੈਗੇ ਆ, ਨਿਰਭਉ, ਨਿਰਵੈਰ, ਅਕਾਲ ਮੂਰਤ ਦੀ ਜਗ੍ਹਾ ਇਹ ਅਕਾਲ ਮੂਰਤ ਹੋਇਆ ਹੈਗਾ। ਅਜੋਨੀ ਦਾ ਭਾਵ ਇਹ ਜੂਨ ਵਿੱਚ ਫਸਿਆ ਹੈਗਾ, ਕਿਉਂਕਿ ਮਾਇਆ ਦੀਆਂ ਛਾਵਾਂ ਹੈਗੀਆਂ। ਤੇ ਨਿਰਭਉ ਡਰ ਇਹਨੂੰ ਲੱਗਦਾ ਹੈ ਤੇ ਦੂਸਰਿਆਂ ਨਾਲ ਬੈਰ ਵੀ ਕਰਦਾ, ਪਰ ਅੰਦਰਲੇ ਕੋਲ ਜਿਹੜੇ ਓਂਕਾਰ, ਸਤਨਾਮ, ਕਰਤਾ ਪੁਰਖ, ਸਵੈ ਭੰਗ, ਉਹ 4 ਗੁਣ ਉਹਦੇ ਕੋਲ ਹੈਗੇ ਆ। ਤੇ ਉਹ 4 ਗੁਣ ਜਿਹੜੇ ਇਹਦੇ ਕੋਲ ਕਮੀ ਹੈ 4 ਗੁਣਾਂ ਦੀ, ਉਹ 3 ਗੁਣ ਕਰਕੇ ਸੁਰਗੁਣ ਸਰੂਪ ਹੈਗਾ। ਸਰਗੁਣ ਸਰੂਪ ਨਹੀਂ ਹੈ, ਸੁਰਗੁਣ ਸਰੂਪ ਹੈਗਾ। ਤੇ ਸੁਰਗੁਣ ਜਿਹੜਾ ਹੈਗਾ ਫਿਰ ਸਰਗੁਣ ਬਣ ਜਾਂਦਾ ਹੈ। ਜਦੋਂ ਇਹ 4 ਗੁਣ ਉਹਦੇ ਕੋਲ ਪੂਰੇ ਹੋ ਜਾਂਦੇ, ਫਿਰ ਉਹਦੇ ਕੋਲ 8 ਗੁਣ ਹੋ ਜਾਂਦੇ ਆ। ਫਿਰ ਉਹ ਬਣਦਾ ਹੈ ਇੱਕ ਜਿਹੜਾ ਹੈਗਾ ਉਹਦੇ ਵਿੱਚ ਉਹ 8 ਗੁਣ ਫਿਰ ਹੁੰਦੇ ਆ, ਓਂਕਾਰ, ਸਤਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸਵੈ ਭੰਗ, ਗੁਰ ਪ੍ਰਸਾਦ। ਜਿਹੜਾ ਗੁਰ ਪ੍ਰਸਾਦ ਹੈਗਾ ਉਹ ਪਰਮੇਸ਼ਰ ਦੀ ਕਿਰਪਾ ਦੇ ਨਾਲ ਇਹ 8 ਗੁਣਾਂ ਦੀ ਸੋਝੀ ਆਉਂਦੀ ਹੈ। ਤੇ ਜਿਹਨੂੰ ਸੋਝੀ ਆ ਜਾਂਦੀ ਉਹ ਫਿਰ ਮਹਿਲ ਵਿੱਚ ਵਸ ਜਾਂਦਾ ਹੈ, ਮਹਿਲ ਵਿੱਚ ਚਲਾ ਜਾਂਦਾ ਹੈਗਾ, ਜਿਵੇਂ ਉੱਪਰ ਸ਼ਬਦ ਵਿੱਚ ਆਇਆ ਹੈ। ਤੇ ਜਿਹੜਾ ਅਨੇਕਾਂ ਜਨਮਾਂ ਤੋਂ ਵਿਛੜਿਆ ਹੈਗਾ ਫਿਰ ਆਪਣੇ ਮੂਲ ਨਾਲ ਮਿਲ ਜਾਂਦਾ ਹੈ। ਜਿਹੜਾ ਮੂਲ ਹੈ, ਜਿਹੜਾ ਸਤਿਗੁਰ ਹੈ ਅੱਗੇ ਜਾਂ ਗੁਰਦੇਵ ਕਹਿ ਲਓ, ਉਹ ਅੱਗੇ ਉਸਨੇ ਫਿਰ ਅੱਗੇ ਗੁਰੂ ਜਿਹੜਾ ਸ਼ਬਦ ਗੁਰੂ ਵਿੱਚ ਸਮਾਉਣਾ ਹੈਗਾ। ਸ਼ਬਦ ਗੁਰੂ ਸੁਰਤੀ ਤੁਨ ਚੇਲਾ। ਜਿਹੜਾ ਸ਼ਬਦ ਗੁਰੂ ਹੈ ਉਹਦਾ ਧਿਆਨ ਉਹਦੇ ਵਿੱਚ ਫਿਰ ਡਾਇਰੈਕਟ ਮਿਲ ਜਾਂਦਾ ਹੈ, ਫਿਰ ਉਹ ਸ਼ਬਦ ਗੁਰੂ ਦਾ ਰੂਪ ਹੋ ਜਾਂਦਾ ਹੈ। ਪਰ ਜਿਹੜਾ ਸ਼ਬਦ ਗੁਰੂ ਹੈ, ਸਾਰੀਆਂ ਬੂੰਦਾਂ ਦੇ ਸਮੂਹ ਨੂੰ ਸ਼ਬਦ ਗੁਰੂ ਕਿਹਾ। ਜਿਹੜੇ ਸਤਿਗੁਰ ਹੈ, ਸਾਰੇ ਸਤਿਗੁਰਾਂ ਦੀ ਜਿਹੜੀ ਇੱਛਾ ਸ਼ਕਤੀ ਹੈ, ਉਹ ਖਜ਼ਾਨੇ ਨੂੰ ਸ਼ਬਦ ਗੁਰੂ ਕਿਹਾ ਗਿਆ। ਕੋਈ ਇੱਕ ਸ਼ਬਦ ਗੁਰੂ ਨਹੀਂ ਹੈਗਾ। ਇੱਕ ਜਿਹੜਾ ਏਕ ਅਨੇਕੇ ਮਿਲ ਗਿਆ, ਏਕ ਸਮਾਨਾ ਏਕ। ਅਨੇਕ ਹੈ ਫਿਰ ਏਕ ਹੈ। ਜਿਹੜੇ ਅਨੇਕ ਹੈ, ਜਿਨ੍ਹਾਂ ਨੂੰ ਸੱਚ ਦੀ ਸੋਝੀ ਹੈ, ਜਿਨ੍ਹਾਂ ਵਿੱਚ 8 ਗੁਣ ਹੈਗੇ, ਉਹਨਾਂ ਦੀ ਇੱਛਾ ਸ਼ਕਤੀ ਜਿਹੜੇ ਪੂਰਨ ਬ੍ਰਹਮ ਕਹਿ ਲਓ, ਉਹ ਹੁਕਮ ਹੈਗਾ। ਇਸ ਕਰਕੇ ਸ਼ਬਦ ਗੁਰੂ ਜਿਹੜਾ ਹੈਗਾ ਉਹਨੂੰ ਕਿਹਾ ਗਿਆ ਹੈਗਾ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੇ। ਗੁਰੂ ਜਦੋਂ ਕਿਰਪਾ ਕਰਦਾ ਫਿਰ ਆਪਣੇ ਮੂਲ ਦੇ ਨਾਲ ਆਪਾਂ ਪਹਿਲਾਂ ਮਿਲਣਾ ਹੈਗਾ। ਪਰ ਜਿਹੜਾ ਮੂਲ ਨੇ ਗਾ, ਜਿਹੜਾ ਅੱਗੇ ਮਿਲਣਾ ਹੈਗਾ, ਉਹ ਗੁਰੂ ਵਿੱਚ। ਉਹ ਗੁਰੂ ਜਿਹੜਾ ਹੈਗਾ, ਜੋਤ ਲਾਏ ਜਗਦੀਸ਼ ਜਗਾਇਆ, ਬੂਝੇ ਬੂਝਣ ਹਾਰਾ। ਉਹ ਆਪਣੇ ਹੱਥ ਵਿੱਚ ਨਹੀਂ ਹੈਗਾ, ਉਹ ਪਰਮੇਸ਼ਰ ਦੀ ਕਿਰਪਾ 'ਤੇ ਡਿਪੈਂਡ ਕਰਦਾ। ਜਦੋਂ ਕਿਰਪਾ ਹੁੰਦੀ ਹੈਗੀ, ਜਦੋਂ ਇਹ ਹੁਕਮ ਵਿੱਚ ਚੱਲਦਾ ਹੈਗਾ, ਤਾਂ ਫਿਰ ਇਹਦੇ ਜਿਹੜਾ ਉਹ ਫੂਟੋ ਆਂਡਾ ਭਰਮ ਕਾ, ਮਨੇ ਭਇਆ ਪ੍ਰਗਾਸਾ, ਕਾਟੀ ਬੇਰੀ ਪਗੇ ਤੇ ਗੁਰ ਕੀਨੀ ਬੰਦ ਖਲਾਸਾ। ਬੰਦ ਖਲਾਸੀ ਭਾਣੇ ਹੋਏ। ਜਦੋਂ ਭਾਣੇ ਵਿੱਚ ਚੱਲਦਾ ਤਾਂ ਇਹਦੀ ਬੰਦ ਖਲਾਸੀ ਹੁੰਦੀ ਹੈ, ਤੇ ਇਸ ਤੋਂ ਪਹਿਲਾਂ ਬੰਦ ਖਲਾਸੀ ਨਹੀਂ ਹੁੰਦੀ। ਇਸ ਤਰ੍ਹਾਂ ਜਿਹੜਾ ਸ਼ਬਦ ਗੁਰੂ ਹੈ ਉਹ ਇਹਦੀ ਬੰਦ ਖਲਾਸੀ ਕਰਦਾ, ਉਹ ਭਾਣੇ ਵਿੱਚ ਚੱਲਣ ਨਾਲ ਹੁੰਦੀ ਹੈ। ਸਤਿਗੁਰ ਮਿਲਤ, ਜਦੋਂ ਸੱਚ ਦੇ ਗਿਆਨ ਇਹਨੂੰ ਮਿਲ ਜਾਂਦਾ ਹੈ, ਫਿਰ ਇਹਨੂੰ ਮਹਾ ਸੁੱਖ ਹੁੰਦਾ ਹੈ। ਤੇ ਜਿਹੜੀ ਇਹਦੀ ਮਤ ਮਲੀਨ ਹੁੰਦੀ ਹੈ,
ਉਹ ਮਲੀਨਤਾ ਜਦੋਂ ਖਤਮ ਹੋ ਜਾਂਦੀ ਹੈ ਫਿਰ ਇਹ ਵਿਗਸ ਜਾਂਦਾ ਹੈਗਾ। ਜਦੋਂ ਉਹਨੂੰ ਸੱਚ ਦੀ ਸੋਝੀ ਪੈਂਦਾ ਹੀ ਹੈ ਆਪਣੀ ਮਲੀਨਤਾ ਨੂੰ ਖਤਮ। ਮਲੀਨਤਾ ਕੀ ਹੈ? ਜਿੰਨੀਆਂ ਮਾਇਆ ਦੀਆਂ ਛਾਵਾਂ ਹਨ ਇਹਦੇ ਮਨ ਨੂੰ ਮਲੀਨ ਕਰਦੀਆਂ ਹਨ। ਪਰ ਉਹਨਾਂ ਨੂੰ ਜਦੋਂ ਛੱਡ ਦਿੰਦਾ ਹੈ ਨਾਨਕ ਭਗਤਾ ਸਦਾ ਵਿਗਾਸ, ਫਿਰ ਇਹਦੇ ਅੰਦਰ ਵਿਗਾਸ ਖੇੜਾ ਹੋ ਜਾਂਦਾ ਹੈ। ਵਿਗਸਾਵੇਗੋ ਫਿਰ ਇਹ ਵਿਗਸ ਜਾਂਦਾ ਹੈਗਾ। ਹਰ ਹਰ ਕਿਰਪਾ ਕਰੋ ਜਗ ਜੀਵਨ, ਮੈਂ ਸਰਦਾ ਨਾਮ ਲਗਾਵੈ ਗੋ। ਨਾਨਕ ਗੁਰੂ ਗੁਰੂ ਹੈ ਸਤਿਗੁਰ, ਮੈਂ ਸਤਿਗੁਰ ਸਰਣ ਮਿਲਾਵੈ ਗੋ। ਜਿਹੜਾ ਜਗ ਦਾ ਜੀਵਨ ਹੈਗਾ ਉਹ ਆਪਣਾ ਮੂਲ ਜਿਹੜਾ ਜਗ ਦਾ ਜੀਵਨ ਹੈਗਾ। ਪਹਿਲਾਂ ਤਾਂ ਆਪਾਂ ਨੂੰ ਇੱਥੇ ਸਮਝਣ ਦੀ ਲੋੜ ਹੈ ਕਿ ਜਿਹੜਾ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਬਜਾਇਆ। ਹੁਣ ਜਿੰਨਾ ਚਿਰ ਆਪਾਂ ਨੇ ਅੰਦਰ ਮਾਇਆ ਦੀਆਂ ਛਾਵਾਂ ਹਨ, ਸੰਸਾਰ ਨਾਲ ਜੁੜੇ ਹਾਂ, 3 ਗੁਣਾਂ ਵਿੱਚ ਵਰਤਦੇ ਹੈਗੇ, ਉਹਨਾਂ ਦੇਰ ਆਪਾਂ ਹਰ ਜਿਹੜਾ ਹੈਗਾ ਅਧੂਰਾ ਹੈਗਾ। ਪਰ ਜਦੋਂ ਇਹ ਹਰ ਦਾ ਧਿਆਨ ਜਿਹੜਾ ਜੀਉ ਹੈ ਬਾਹਰ ਮੁਖੀ ਤੋਂ ਅੰਤਰਮੁਖੀ ਸ਼ਬਦ ਦੀ ਵਿਚਾਰ ਕਰਦਾ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦਾ ਹੈ, ਫਿਰ ਇਹ ਜਿਹੜਾ ਹਰ ਹੈਗਾ ਇਹ ਪੂਰਾ ਹੋ ਜਾਂਦਾ ਹੈ। ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਈ। ਹਰ ਸੇਵਾ ਤੇ ਮਨ ਚਿੰਧਿਆ ਫਲ ਪਾਈਏ, ਦੂਜੀ ਸੇਵਾ ਜਨਮ ਬਿਰਤਾ ਜਾਈ ਜੀਓ। ਹੁਣ ਜਿਹੜੀ ਦੂਜੀ ਸੇਵਾ ਮਾਇਆ ਦੀਆਂ ਚੀਜ਼ਾਂ ਦੇ ਪਿੱਛੇ ਲੱਗ ਕੇ, ਸਰੀਰ ਦੀਆਂ ਭੁੱਖਾਂ ਦੇ ਪਿੱਛੇ ਲੱਗ ਕੇ ਆਪਾਂ ਸੰਸਾਰ ਵਿੱਚ ਫਸ ਜਾਂਦੇ ਆ, ਤੇ ਉਹ ਦੂਜੀ ਸੇਵਾ ਹੈਗੀ। ਉਹਨੂੰ ਦੁਬਿਧਾ ਦੇ ਕਰਕੇ ਹੈਗੀ ਹੈ। ਪਰ ਜਦੋਂ ਉਹ ਸੇਵਾ ਨੂੰ ਛੱਡ ਕੇ ਜਿਹੜੀ ਹਰ ਦੀ ਸੇਵਾ, ਜਿਹੜੀ ਗੁਰ ਕੀ ਸੇਵਾ ਸ਼ਬਦ ਵਿਚਾਰ ਹਉਮੈ ਮਾਰੇ ਕਰਨੀ ਸਾਰ। ਹੁਣ ਜਦੋਂ ਇਹ ਸ਼ਬਦ ਦੀ ਵਿਚਾਰ ਕਰਦਾ ਹੈ, ਕਹਿੰਦੇ ਹਰ ਕਾ ਬਿਲੋਵ ਨਾ ਬਿਲੋਵ ਮੇਰੇ ਭਾਈ, ਸਹਿਜੇ ਬਿਲੋਵ ਕਿ ਤਤ ਨਾ ਜਾਈ। ਸਹਿਜ ਅਵਸਥਾ ਵਿੱਚ ਸਾਵਧਾਨ ਇਕਾਗਰ ਚੀਜ਼, ਸਾਵਧਾਨ ਹੋ ਕੇ ਇਕਾਗਰ ਹੋ ਕੇ ਜਦੋਂ ਹਰ ਦੀ ਵਿਚਾਰ ਕਰਦਾ ਹੈ, ਉਹਦੇ ਵਿੱਚੋਂ ਜਿਹੜੀ ਸੋਝੀ ਮਿਲਦੀ ਹੈ, ਜੋ ਸਮਝ ਮਿਲਦੀ ਹੈ, ਉਹਦੇ ਅਨੁਸਾਰ ਜੀਵਨ ਜਿਉਂਦਾ ਹੈ ਤਾਂ ਇਹ ਭਾਣੇ ਵਿੱਚ ਚੱਲਦਾ ਹੈ। ਜਦੋਂ ਭਾਣੇ ਵਿੱਚ ਚੱਲਦਾ ਹੈ, ਇੱਕ ਹਰ ਜਿਹੜਾ ਪੂਰਾ ਹੈ, ਜਿਹੜਾ ਪੂਰਨ ਬ੍ਰਹਮ ਹੈਗਾ, ਜਿਨ੍ਹਾਂ ਦਾ ਹੁਕਮ ਇੱਛਾ ਸ਼ਕਤੀ ਜਿਹੜੀ ਹੈ ਆਪਣੇ ਤੇ ਕੰਟਰੋਲ ਕਰ ਰਹੀ ਹੈਗੀ ਆ, ਹੁਣ ਉਹ ਫਿਰ ਇਹਦੇ ਤੇ ਕਿਰਪਾ ਕਰਦੇ ਹੈਗੇ ਆ। ਜਿਨ੍ਹਾਂ ਨੂੰ ਸੱਚ ਦੀ ਸੋਝੀ, ਉਹ ਫਿਰ ਇਹਦੀ ਕਿਰਪਾ ਕਰਦੇ ਜਦੋਂ ਇਹ ਹੁਕਮ ਵਿੱਚ ਚੱਲਦਾ ਹੈ, ਕਿ ਇਹਦੇ ਅੰਦਰ ਫਿਰ ਭੁੱਖ ਲੱਗ ਜਾਂਦੀ ਹੈ ਸੱਚ ਦੇ ਨਾਮ ਦੀ। ਜਗ ਜੀਵਨ ਮੈਂ ਸਰਦਾ ਨਾਮ ਲਗਾਵੇ ਕੋ, ਸਾਚੇ ਨਾਮ ਕੀ ਲਾਗੇ ਭੂਖ, ਉਤ ਭੁੱਖੇ ਖਾਏ ਚਲੀਏ ਦੁੱਖ। ਹੁਣ ਜਿਹਨੂੰ ਸੱਚ ਦੇ ਨਾਮ ਦੀ ਭੁੱਖ ਲੱਗ ਜਾਂਦੀ ਹੈ, ਆਦ ਵਿਆਦ ਕੇ ਬੰਧਕ ਜੇਤਕ ਨਾਮ ਕੇ ਲੇਤ ਸਭੇ ਛੱਡ ਜਾਈ। ਹੁਣ ਆਦੀ ਵਿਆਦੀ ਉਪਾਦੀ, ਆਦੀ ਦਾ ਜਿਹੜਾ ਪਿੱਛੋਂ ਭਰਮ ਲੈ ਕੇ ਆਇਆ, ਵਿਆਦੀ ਉਹ ਤੋਂ ਬਾਅਦ ਹਉਮੈ ਪੈਦਾ ਹੋ ਗਿਆ, ਹਉਮੈ ਤੋਂ ਬਾਅਦ ਫਿਰ ਅੱਗੇ ਹੋਰ ਕਾਮ ਕ੍ਰੋਧ ਲੋਭ ਹੋਰ ਪੈਦਾ ਹੋ ਗਏ, ਅੱਗੇ ਤੋਂ ਅੱਗੇ ਵਧਾ ਜਿਹੜਾ ਹੋਇਆ ਹੈਗਾ। ਪਹਿਲਾਂ ਤਾਂ ਗੁਰਬਾਣੀ ਦਾ ਉਪਦੇਸ਼ ਸੁਣ ਕੇ ਲੈ ਕੇ ਮੰਨ ਕੇ ਉਹਦੇ ਅਨੁਸਾਰ ਚੱਲਦੇ, ਜਦੋਂ ਮੰਨ ਕੇ ਉਹਦੇ ਅਨੁਸਾਰ ਚੱਲਦੇ, ਹੁਕਮ ਵਿੱਚ ਚੱਲਦੇ, ਫਿਰ ਅੰਦਰੋਂ ਨਾਮ ਪ੍ਰਗਟ ਹੁੰਦਾ ਹੈਗਾ। ਨਾਮ ਜਦੋਂ ਅੰਦਰੋਂ ਸੋਝੀ ਆਉਂਦੀ ਹੈ, ਫਿਰ ਉਹਦੇ ਨਾਲ ਇਹ ਸਾਰੀਆਂ ਜਿਹੜੀਆਂ ਭਰਮ ਦੀਆਂ ਚੀਜ਼ਾਂ ਹੈਗੇ, ਭਰਮ ਦੇ ਵਿਚਾਰ ਉਹ ਖਤਮ ਹੋ ਜਾਂਦੇ ਹੈਗੇ। ਨਾਨਕ ਗੁਰੂ ਗੁਰੂ ਹੈ ਸਤਿਗੁਰ, ਮੈਂ ਸਤਿਗੁਰ ਸਰਣ ਮਿਲਾਵੇਗੋ। ਨਾਨਕ ਜੀ ਕਹਿੰਦੇ ਹਨ ਕਿ ਜਿਹੜਾ ਸਤਿਗੁਰ ਦੀ ਸ਼ਰਨ ਵਿੱਚ ਚਲਾ ਜਾਂਦਾ ਹੈ, ਜਿਹੜਾ ਆਪਣੇ ਮੂਲ ਦੀ ਸ਼ਰਨ ਵਿੱਚ ਚਲਾ ਜਾਂਦਾ ਹੈਗਾ, ਜਿਹੜਾ ਗੁਰੂ ਹੈ, ਜਿਹੜਾ ਪਰਮੇਸ਼ਰ ਹੈ, ਜਿਹੜਾ ਹੁਕਮ ਹੈ, ਉਹਨੂੰ ਉਹ ਆਪਣੇ ਉਹ ਸਤਿਗੁਰ ਨਾਲ ਮਿਲਾ ਦਿੰਦਾ ਹੈ, ਆਪਣੇ ਮੂਲ ਨਾਲ ਮਿਲਾ ਦਿੰਦਾ ਹੈ। ਜਿਹੜਾ ਮੂਲ ਅੱਗੇ ਫਿਰ ਉਹ ਗੁਰੂ ਨਾਲ ਮਿਲ ਜਾਂਦਾ ਹੈ। ਹੁਣ ਇੱਥੇ ਇਹ ਨਹੀਂ ਕਿਹਾ ਗਿਆ ਕਿ ਨਾਨਕ ਗੁਰੂ ਹੈਗਾ ਤੇ ਜਿਹੜਾ ਗੁਰੂ ਹੈ ਉਹੀ ਸਤਿਗੁਰ ਹੈਗਾ। ਜੇ ਆਪਾਂ ਇਹ ਮੰਨ ਲਈਏ ਕਿ ਨਾਨਕ ਗੁਰੂ ਹੈ ਸਤਿਗੁਰ, ਜਿਹੜਾ ਨਾਨਕ ਗੁਰੂ ਹੈ, ਜਿਹੜਾ ਗੁਰੂ ਹੈ ਉਹੀ ਸਤਿਗੁਰ ਹੁੰਦਾ ਹੈ ਤੇ ਉਹਦੀ ਸ਼ਰਨ ਵਿੱਚ ਜਾਣਾ ਹੈ, ਤਾਂ ਇੱਥੇ ਅਰਥਾਂ ਦੇ ਅਨਰਥ ਹੋ ਜਾਂਦੇ ਹਨ। ਇਹਦਾ ਮਤਲਬ ਇਹ ਹੈ ਕਿ ਜਿਹੜਾ ਬੋਲਣ ਵਾਲਾ ਹੈ, ਬਾਣੀ ਉਹਦੀ ਹੈ। ਹੁਣ ਬਾਣੀ ਤਾਂ ਨਾਨਕ ਕਹਿ ਲਓ ਜਾਂ ਗੁਰੂ ਰਾਮਦਾਸ ਕਹਿ ਲਓ, ਜਿਨ੍ਹਾਂ ਨੇ ਵੀ ਬਾਣੀ ਲਿਖੀ ਹੈ ਉਹ ਸਾਰੇ ਨਾਨਕ ਹਨ। ਉਹ ਕਹਿ ਰਹੇ ਹਨ ਕਿ ਜਿਹੜਾ ਗੁਰੂ ਹੈ,
ਜਿਹੜਾ ਸ਼ਬਦ ਗੁਰੂ ਹੈ, ਜਿਹੜਾ ਬਿਨਾਂ ਕੰਨਾਂ ਤੋਂ ਸੁਣਨ ਵਾਲਾ ਜਿਹੜਾ ਹੁਕਮ ਆ ਪਰਮੇਸ਼ਰ, ਉਹ ਗੁਰੂ ਹੈਗਾ। ਜਿਹੜਾ ਸਤਿਗੁਰ ਹੈ, ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਨਕਾ ਨਾਉ, ਆਤਮ ਜਿਨੀ ਚੀਨਿਆ ਪਰਮਾਤਮ ਸੋਈ। ਜਿਹੜੇ ਆਤਮ ਨੂੰ ਚੀਨ ਲੈਂਦੇ ਉਹ ਪਰਮਾਤਮ ਹੋ ਜਾਂਦੇ। ਜਿਹੜੀ ਪਰਮਾਤਮ ਹੈਗੇ ਆ ਉਹਨਾਂ ਦੀ ਇੱਛਾ ਸ਼ਕਤੀ ਗੁਰੂ ਹੈਗੀ ਆ। ਇਸ ਕਰਕੇ ਨਾਨਕ ਜੀ ਕਹਿ ਰਹੇ ਨੇ ਜਿਹੜਾ ਗੁਰੂ ਹੈ, ਜਿਹੜਾ ਹੁਕਮ ਹੈ ਪਰਮੇਸ਼ਰ ਹੈਗਾ। ਤੇ ਜਿਹੜਾ ਵੀ ਹੋਰ ਵੀ ਕੋਈ ਜਿਹੜਾ ਵੀ ਜਨ ਸਤਿਗੁਰ ਦੀ ਸ਼ਰਨ ਵਿੱਚ ਚਲੇ ਜਾਂਦਾ ਜਾਂ ਸਤਿਗੁਰ ਦੇ ਨਾਲ ਮਿਲ ਜਾਂਦਾ ਹੈਗਾ, ਤੇ ਫਿਰ ਜਿਹੜਾ ਗੁਰੂ ਹੈਗਾ ਉਹਨੂੰ ਅੱਗੇ ਆਪਣੇ ਵਿੱਚ ਮਿਲਾ ਲੈਂਦਾ ਹੈਗਾ, ਸੱਚਖੰਡ ਵਿੱਚ ਉਹਨੂੰ ਲੈ ਜਾਂਦਾ, ਉਹਨੂੰ ਉਹਦੇ ਪੱਕੇ ਮਹਿਲ ਦੀ ਸੋਝੀ ਕਰਵਾ ਦਿੰਦਾ ਹੈ। ਜਿਵੇਂ ਇੱਕੋ ਹੀ ਬੀਜ ਹੈਗਾ, ਉਹ ਬੀਜ ਤੋਂ ਫਿਰ ਜਦੋਂ ਬਰੋਟਾ ਬਣ ਜਾਂਦਾ, ਜਦੋਂ ਬ੍ਰਿਛ ਬਣ ਜਾਂਦਾ ਹੈ, ਤੇ ਉਹਦੇ ਵਿੱਚ ਜਿਹੜੇ ਹਲਦੀ ਪੀਲੀ ਚੂਨਾ ਉਜਲ ਪਾਇਆ, ਜਿਵੇਂ ਭਗਤ ਕਬੀਰ ਜੀ ਦਾ ਵੀ ਵਚਨ, ਫਿਰ ਨਾ ਮਨ ਰਹਿੰਦਾ ਹੈ ਨਾ ਚਿੱਤ ਰਹਿੰਦਾ ਹੈਗਾ। ਜੋ ਵਰਨ ਭੇਖ ਅਸਰੂਪ ਸੋ ਏਕੋ, ਏਕੋ ਸ਼ਬਦ ਵਿਡਾਣੀ, ਸਾਚ ਬਿਨ ਸੂਚਾ ਕੋ ਨਾਹੀ, ਨਾਨਕ ਅਕਥ ਕਹਾਣੀ। ਇਹ ਅਕਥ ਕਹਾਣੀ ਹੈਗੀ ਹੈ। ਤੇ ਸੱਚ ਜਿਹਦੇ ਅੰਦਰ ਸੱਚ ਹੈਗਾ ਉਹੀ ਸੂਚਾ ਹੈਗਾ, ਜਿਹਦੇ ਅੰਦਰ ਸੱਚ ਨਹੀਂ ਹੈਗਾ ਉਹ ਸੂਚਾ ਨਹੀਂ ਹੈਗਾ। ਵਿਸ਼ਵ ਵਿਭੂਤੀ ਪਰਮਾਤਮ ਮਿਲ ਕੇ ਜੋਤ ਅਨਾਦ ਰੂਪ ਧਰੋ। ਹੁਣ ਜਿੰਨਾ ਚਿਰ ਆਪਾਂ ਆਪਣੀਆਂ ਮਨ ਦੀਆਂ ਮਰਜ਼ੀਆਂ ਪਿੱਛੇ ਚੱਲਦੇ ਹਾਂ, ਮਾਇਆ ਦੀਆਂ ਛਾਵਾਂ ਹੈਗੀਆਂ, ਉਹਨਾਂ ਦੇ ਤਿੰਨਾਂ ਗੁਣਾਂ ਵਿੱਚ ਫਸੇ ਹੋਏ ਆ। ਜਦੋਂ ਤਿੰਨ ਗੁਣਾਂ ਤੋਂ ਤ੍ਰੈ ਗੁਣ ਮੇਟੇ ਖਾਈਏ ਸਾਰ, ਤਿੰਨਾਂ ਗੁਣਾਂ ਨੂੰ ਮੇਟ ਲੈਂਦੇ ਆ, ਸਾਰ ਗਿਆਨ ਲੈਂਦੇ ਆ, ਤੇ ਫਿਰ ਆਪਣੇ ਆਪ ਇਹਦੀ ਸੋਝੀ ਆ ਜਾਂਦੀ ਹੈ। ਜਾਣੋ ਜੋਤ ਨਾ ਪੁੱਛੋ ਜਾਤੀ, ਅੱਗੇ ਜਾਤ ਨਾ ਹੈ। ਕਿਉਂਕਿ ਅੱਗੇ ਜਾਤ ਨਹੀਂ ਜਾਂਦੀ ਹੈਗੀ। ਜਾਤ ਤਾਂ ਸਿਰਫ ਇਹ ਸਰੀਰ ਮਿਲਿਆ ਹੈ, ਗਿਆਨ ਇੰਦਰੀ ਮਿਲੇ ਹਨ ਸੱਚ ਨੂੰ ਸਮਝਣ ਲਈ। ਜਦੋਂ ਸੱਚ ਨੂੰ ਸਮਝ ਲੈਂਦਾ ਹੈ, ਪਿਤਰਕੁਟੀ ਛੱਡ ਕੇ ਤੇ ਆਪਣੇ ਨਿਜ ਘਰ ਵਿੱਚ ਵਾਸਾ ਕਰ ਲੈਂਦਾ ਹੈ। ਨਿਜ ਘਰ ਵਿੱਚ ਜਦੋਂ ਵਾਸਾ ਕਰ ਲੈਂਦਾ, ਫਿਰ ਇੱਕ ਹੋਇਆ ਹੈ, ਉਹਦਾ ਧਿਆਨ ਪੱਕਾ ਹੋਇਆ ਹੈ। ਫਿਰ ਸ਼ਬਦ ਦੀ ਵਿਚਾਰ ਕਰਦਾ ਹੈ, ਫਿਰ ਭਰਮ ਨਾਲ ਲੜਾਈ ਕਰਦਾ ਹੈ। ਜਦੋਂ ਭਰਮ ਨਾਲ ਲੜਾਈ ਕਰਦਾ ਹੈ, ਉੱਥੇ ਸ਼ਬਦ ਗੁਰੂ ਜਿਹੜਾ ਫਿਰ ਪ੍ਰਗਟ ਹੁੰਦਾ ਹੈ। ਜੋਤ ਲਾਏ ਜਗਦੀਸ਼ ਜਗਾਇਆ, ਬੂਝੇ ਬੂਝਣਹਾਰਾ। ਹੁਣ ਉੱਥੇ ਜੋਤ ਲਾ ਕੇ ਪਰਮੇਸ਼ਰ ਹੈਲਪ ਕਰਦਾ ਹੈ, ਇਹਦੇ 'ਤੇ ਬਖਸ਼ਿਸ਼ ਕਰਦਾ ਹੈ। ਜਿਹੜੀ ਸੋਝੀ ਹੈ, ਉਹ ਸੋਝੀ ਦੀ ਹੈਲਪ ਦੇ ਨਾਲ ਫਿਰ ਆਪਣੀ ਇਹ ਪੈਰਾਂ ਵਿੱਚੋਂ ਜਿਹੜੀਆਂ ਬੇੜੀਆਂ ਹੈਗੀਆਂ, ਜਿਹੜੀ ਅਗਿਆਨਤਾ ਫੈਲਾਈ ਆ ਦੂਸਰਿਆਂ ਦੀ, ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਉਹ ਆਪਣੀ ਸ਼ੰਕਾ ਦੱਸ ਸਕਦਾ ਹੈ, ਕਮੈਂਟ ਛੱਡ ਸਕਦਾ ਹੈ। ਜਿਵੇਂ ਗੁਰੂ ਦਾ ਹੁਕਮ ਹੋਏਗਾ ਉਹਦਾ ਜਵਾਬ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।